ਤਾਮਿਲਨਾਡੂ ਤੋਂ ਇੱਕ ਉਹਨਾਂ ਨੇ ਸਿਆਸੀ ਸਲਾਹਕਾਰ ਲੈ ਕੇ ਆਉਂਦਾ ਸੀ ਜਿਹਨੇ ਚੋਣ ਰਣਨੀਤੀ ਬਣਾਉਣੀ ਸੀ। 13 ਨੁਕਤਿਆਂ ਦਾ ਪ੍ਰੋਗਰਾਮ ਵੀ ਇੱਕ ਬਣਾਇਆ ਸੀ, ਪਰ ਉਹ 13 ਨੁਕਤੇ 2-3 ਦਿਨ ਹੀ ਦਿਖੇ, ਈਵਨ 13 ਦਿਨ ਵੀ ਉਹ 13 ਨੁਕਤੇ ਜਿਹੜੇ ਆ ਉਹ ਟਿਕੇ ਨਹੀਂ। ਇਹ ਸੀਟਾਂ ਜਿਹੜੀਆਂ ਰੱਖੀਆਂ ਹੋਈਆਂ ਨੇ ਇਹ ਉਹਨਾਂ ਨੇ ਕਿਸਾਨ ਮੋਰਚਾ ਜਿਹੜਾ ਬਣਿਆ, ਜਿਹੜਾ ਸੰਯੁਕਤ ਸਮਾਜ ਮੋਰਚਾ ਬਣਿਆ, ਉਹਨਾਂ ਦੇ ਨਾਲ ਗੱਠਜੋੜ ਕਰਨ ਲਈ ਰੱਖੀਆਂ ਹੋਈਆਂ ਨੇ। ਬਹੱਤਰ ਸੀਟਾਂ ਤੇ ਉਹ ਉਮੀਦਵਾਰ ਐਲਾਨ ਚੁੱਕੇ ਨੇ। ਸੋ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਹੌਸਲੇ ਇਸ ਵੇਲੇ ਕਾਫੀ ਬੁਲੰਦ ਨੇ? ਬਿਲਕੁਲ ਜੀ, ਪਹਿਲਾਂ ਇੱਦਾਂ ਜਦੋਂ ਚੋਣ ਹਾਲੇ ਤੱਕ ਥੋੜ੍ਹੀ ਜਿਹੀ ਦੂਰ ਸੀ ਤੇ ਅਕਾਲੀ ਦਲ ਇਸ ਚੋਣ ਨੂੰ ਲੈ ਕੇ ਬਹੁਤ ਗੰਭੀਰ ਸੀ। 100 ਹਲਕੇ 100 ਦਿਨ ਦੀ ਗੱਲ ਸਾਨੂੰ ਯਾਦ ਆ। ਤਾਮਿਲਨਾਡੂ ਤੋਂ ਇੱਕ ਉਹਨਾਂ ਨੇ ਸਿਆਸੀ ਸਲਾਹਕਾਰ ਲੈ ਕੇ ਆਉਂਦਾ ਸੀ ਜਿਹਨੇ ਚੋਣ ਰਣਨੀਤੀ ਬਣਾਉਣੀ ਸੀ, 13 ਨੁਕਤਿਆਂ ਦਾ ਪ੍ਰੋਗਰਾਮ ਵੀ ਇੱਕ ਬਣਾਇਆ ਸੀ, ਪਰ ਉਹ 13 ਨੁਕਤੇ 2-3 ਦਿਨ ਹੀ ਦਿਖੇ, ਈਵਨ 13 ਦਿਨ ਵੀ ਉਹ 13 ਨੁਕਤੇ ਜਿਹੜੇ ਆ ਉਹ ਟਿਕੇ ਨਹੀਂ। ਜੀ ਸ਼ਰਮਾ ਜੀ, ਜੇ ਤੁਸੀਂ ਇਹ ਕਹੋ ਕਿ 100 ਹਲਕੇ ਨੂੰ ਜੇ ਅਸੀਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਅਕਾਲੀ ਦਲ ਕਾਫੀ ਹਲਕਾ ਹੀ ਹੋ ਗਿਆ, ਬਿਲਕੁਲ ਇੱਕ ਸੀਟ ਜਿੱਤੀ ਹੈ। ਬਿਲਕੁਲ, ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਕਾਰਜਕਾਰੀ ਜਿਹੜੀ ਆ ਉਹ ਪਿਛਲੀ ਵਾਰ ਵੀ ਉਹਨਾਂ ਕੋਲ ਇੱਕ ਹੀ ਸੀਟ ਸੀ, ਪਰ ਪਿਛਲੀ ਵਾਰ ਬੀਜੇਪੀ ਦੇ ਨਾਲ ਉਹਨਾਂ ਦੀ ਜਿਹੜੀ ਆ ਉਹ ਸਹਿਮਤੀ ਸੀ, ਪਰ ਹੁਣ ਉਹ ਜਿਹੜਾ ਰਿਸ਼ਤਾ ਟੁੱਟ ਚੁੱਕਿਆ। ਅਸੀਂ ਗੱਲ ਕੇਜਰੀਵਾਲ ਦੇ ਸੀਟਾਂ ਦੀ ਗੱਲ ਕਰਦੇ ਸੀ, ਕੈਂਡੀਡੇਟ ਦੀ ਅਨਾਊਂਸਮੈਂਟ ਦੀ ਗੱਲ ਕਰਦੇ ਸੀ, ਤੇ ਉਸ ਗੱਲ 'ਚ ਅਸੀਂ ਉੱਥੇ ਤੱਕ ਗੱਲ ਲੈ ਕੇ ਆਏ ਸੀ ਕਿ ਪੰਜਾਬ ਦੀਆਂ ਇਲੈਕਸ਼ਨ ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਕਿਸਾਨ ਅੰਦੋਲਨ ਦੇ ਚੱਲਦਿਆਂ ਬਾਕੀ ਪਾਰਟੀਆਂ ਹਾਲਾਂਕਿ ਰਾਜਨੀਤੀ ਤੋਂ ਸਿਆਸਤ ਤੋਂ ਚੋਣਾਂ ਨੂੰ ਹਲੇ ਦੂਰ ਰੱਖ ਕੇ ਦੇਖ ਰਹੀਆਂ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਸਮਾਂ ਦੂਰ ਹੈ, ਪਰ ਸੱਤਾ ਤੋਂ ਬਾਹਰ ਬੈਠੀ ਅਕਾਲੀ ਦਲ ਬਹੁਤ ਕਾਹਲੀ ਸੀ, ਤੇ ਉਸ ਤੋਂ ਬਾਅਦ ਇੱਦਾਂ ਲੱਗਦਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਜੇਕਰ ਕੋਈ ਧਿਰ ਰਾਜਨੀਤੀ ਦੇ ਵਿੱਚ ਬਹੁਤ ਅੱਗੇ ਆਵੇਗੀ ਤਾਂ ਉਹ ਆਮ ਆਦਮੀ ਪਾਰਟੀ ਆਵੇਗੀ ਚੋਣ ਪ੍ਰਚਾਰ ਨੂੰ ਲੈ ਕੇ। ਪਰ ਉਹਨਾਂ ਤੋਂ ਜਿਹੜੀ ਤਵੱਕੋਂ ਸਾਰੇ ਹੀ ਪੰਜਾਬ ਨੇ ਕੀਤੀ ਹੋਈ ਸੀ ਜਾਂ ਸਾਰੇ ਮੀਡੀਆ ਨੇ ਕੀਤੀ ਹੋਈ ਸੀ, ਉਹ ਜਿਹੜਾ ਚਿਹਰਾ ਸੀ ਸੀਐਮ ਦਾ, ਜਦਕਿ ਇਹ ਗੱਲ ਸਾਰੇ ਹੀ ਜਾਣਦੇ ਨੇ ਕਿ ਚਿਹਰੇ ਦੀ ਜਿਹੜੀ ਚਿਹਰੇ ਦਾ ਐਲਾਨ ਜਿਹੜਾ ਆ ਉਹ ਨਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਹਾਲੇ ਤੱਕ ਕੀਤਾ, ਨਾ ਕਾਂਗਰਸ ਨੇ ਹਾਲੇ ਤੱਕ ਕੀਤਾ, ਤੇ ਆਮ ਆਦਮੀ ਪਾਰਟੀ ਤੋਂ ਸਾਰਿਆਂ ਦੀ ਤਵੱਕੋਂ ਜਿਹੜੀ ਆ ਲੋੜ ਤੋਂ ਜ਼ਿਆਦਾ ਸੀ। ਹੁਣ ਲੋਕ ਹੈਰਾਨ ਹੋਣਗੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਜ਼ਾਹਿਰ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾਉਣਾ, ਪਰ ਸੁਖਬੀਰ ਸਿੰਘ ਬਾਦਲ ਹਾਲੇ ਵੀ ਕਹਿ ਚੁੱਕੇ ਨੇ ਕਿ ਜੇਕਰ ਜਦੋਂ ਸਾਡੀ ਪਾਰਟੀ ਸਰਕਾਰ ਬਣਾਵੇਗੀ ਤੇ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ 6ਵੀਂ ਵਾਰ ਮੁੱਖ ਮੰਤਰੀ ਬਣਾਵਾਂਗੇ, ਤੇ ਉਹਨਾਂ ਨੇ ਉਹਨਾਂ ਨੂੰ ਬਾਹਰ ਪਾਰਟੀਆਂ ਦੇ ਵਿੱਚ ਜਾਂ ਪ੍ਰੋਗਰਾਮਾਂ ਦੇ ਵਿੱਚ ਸਮਾਗਮਾਂ ਦੇ ਵਿੱਚ ਤੇ ਰੈਲੀਆਂ ਤੱਕ ਵੀ ਲੈ ਕੇ ਜਾਣ ਦੀ ਜਿਹੜੀ ਇਹ ਗੱਲ ਕਵਾਇਦ ਆ ਉਹ ਬੀਤੇ ਦਿਨਾਂ 'ਚ ਸ਼ੁਰੂ ਕੀਤੀ ਹੈ ਜੀ। ਹੁਣ ਅਸੀਂ ਗੱਲ ਕਰਦੇ ਸੀ ਆਮ ਆਦਮੀ ਪਾਰਟੀ ਦੀ, ਤੇ ਥੋੜ੍ਹਾ ਜਿਹਾ ਪਛੜਨ ਤੋਂ ਬਾਅਦ ਉਹਨਾਂ ਨੇ ਜਦੋਂ ਇੱਕ ਹਾਲਾਤ ਇਹੋ ਜਿਹੇ ਬਣੇ ਕਿ ਉਹਨਾਂ ਦੇ 2-3 ਜਿਹੜੇ ਮੈਂਬਰ ਸੀਗੇ ਵਿਧਾਨ ਸਭਾ ਦੇ ਉਹ ਛੱਡ ਕੇ ਚਲੇ ਗਏ, ਫਿਰ ਉਹਨਾਂ ਨੇ ਕੁਛ ਟਿਕਟਸ ਜਿਹੜੀਆਂ ਅਨਾਊਂਸ ਕੀਤੀਆਂ। ਸ਼ੁਰੂਆਤੀ ਦੌਰ ਦੇ ਵਿੱਚ ਸਿਰਫ ਉਹੀ ਟਿਕਟਸ ਅਨਾਊਂਸ ਕੀਤੀਆਂ ਸੀ ਜਿੱਥੇ ਉਹਨਾਂ ਦੇ MLA ਨੇ, ਉਸ ਤੋਂ ਬਾਅਦ ਫਿਰ 20 ਸੀਟਾਂ ਅਨਾਊਂਸ ਕੀਤੀਆਂ, ਫਿਰ 18 ਕੀਤੀਆਂ, ਤੇ ਕੱਲ 15 ਸੀਟਾਂ ਜਿਹੜੀਆਂ ਆ ਹੋਰ ਅਨਾਊਂਸ ਕਰ ਦਿੱਤੀਆਂ ਜੀ। ਸੋ ਤੁਸੀਂ ਹੁਣੇ ਪ੍ਰੋਗਰਾਮ ਕਰਨ ਤੋਂ ਪਹਿਲਾਂ ਗੱਲ ਕਰਦੇ ਸੀ ਕਿ 73 ਅਨਾਊਂਸਮੈਂਟਸ ਉਹਨਾਂ ਨੇ ਕਰ ਦਿੱਤੀਆਂ ਜੀ। 117 ਤੋਂ 73 ਯਾਨੀ ਕਿ 27 ਤੇ 17 44 ਸੀਟਾਂ ਹਾਲੇ ਵੀ ਰਹਿੰਦੀਆਂ ਨੇ, ਤੇ ਬਹੁਤ ਸਾਰੇ ਜਿਹੜੇ ਰਣਨੀਤੀਕਾਰ ਨੇ ਜਾਂ ਬਹੁਤ ਸਾਰੇ ਸਿਆਸਤਦਾਨ ਨੂੰ ਸਿਆਸਤ ਨੂੰ ਘੋਖਣ ਵਾਲੇ ਲੋਕ ਨੇ ਉਹ ਇਹ ਗੱਲ ਸਮਝਦੇ ਨੇ ਜਾਂ ਇਹ ਸੋਚਦੇ ਨੇ ਕਿ ਇਹ ਸੀਟਾਂ ਜਿਹੜੀਆਂ ਰੱਖੀਆਂ ਹੋਈਆਂ ਨੇ ਇਹ ਉਹਨਾਂ ਨੇ ਕਿਸਾਨ ਮੋਰਚਾ ਜਿਹੜਾ ਬਣਿਆ, ਜਿਹੜਾ ਸੰਯੁਕਤ ਸਮਾਜ ਮੋਰਚਾ ਬਣਿਆ, ਉਹਨਾਂ ਦੇ ਨਾਲ ਗੱਠਜੋੜ ਕਰਨ ਲਈ ਰੱਖੀਆਂ ਹੋਈਆਂ ਨੇ। ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਆ ਕਿ ਇਹਨਾਂ ਦਾ ਜਿਹੜਾ ਗੱਠਜੋੜ ਆ ਉਹ ਲਗਭਗ ਅਮਲੀ ਰੂਪ ਦੇ ਵਿੱਚ ਸਾਹਮਣੇ ਆਉਣ ਵਾਲਾ ਹੀ ਆ, ਕੁਝ ਕੁ ਦਿਨਾਂ ਦੀ ਹੀ ਗੱਲ ਹੈ। ਸੋ ਜਿਹੜੀਆਂ ਸੀਟਾਂ ਉਹਨਾਂ ਨੇ ਐਲਾਨ ਕੀਤੀਆਂ ਨੇ ਉਹਨਾਂ ਦੇ ਵਿੱਚੋਂ ਹਰਪ੍ਰੀਤ ਜੀ ਜਦੋਂ ਉਹਨਾਂ ਨੂੰ ਦੇਖੀਏ ਤੇ ਕੁਝ ਕੁ ਚਿਹਰੇ ਅਜਿਹੇ ਨੇ ਜਿਹੜੇ ਕਿ ਦੇਖਣ ਵਾਲੇ ਜਾਣੇ ਪਛਾਣ ਵਾਲੇ ਚਿਹਰੇ, ਜਾਣੇ ਪਛਾਣੇ ਜਾਣ ਵਾਲੇ ਚਿਹਰੇ ਨੇ, ਬਾਕੀ ਬਹੁਤੇ ਲੋਕ ਜਿਹੜੇ ਨੇ ਨਵੇਂ ਨੇ ਜਾਂ ਉਹ ਸਮਾਜ ਦੇ ਵਿੱਚ ਉਹਨਾਂ ਦਾ ਕੋਈ ਰੁਤਬਾ ਹੋਵੇਗਾ ਉਹ ਵੱਖਰੀ ਗੱਲ ਹੈ, ਜਦੋਂ ਅਸੀਂ ਉਹਨਾਂ ਦਾ ਕਿਸੇ ਦਿਨ ਪ੍ਰੋਗਰਾਮ ਕਰਾਂਗੇ ਹਰ ਇੱਕ ਕੈਂਡੀਡੇਟ ਦੇ ਬਾਰੇ 'ਚ ਹਲਕਾ ਵਾਈਜ਼, ਤੇ ਫਿਰ ਦੇਖਾਂਗੇ ਜਾਂ ਦੱਸਾਂਗੇ। ਪਰ ਹਾਲੇ ਤੱਕ ਇਹ ਲੱਗਦਾ ਕਿ ਇਹ ਜਿਹੜੀ ਚੰਡੀਗੜ੍ਹ ਵਾਲੀ ਜਿੱਤ ਆ ਉਹਨੂੰ ਭਨਾਉਣ ਦੀ ਉਹ ਪੂਰੀ ਕੋਸ਼ਿਸ਼ ਕਰਨਗੇ, ਤੇ ਜਿਹੜੀ ਅਸੀਂ ਜਿੰਨੇ ਵੀ ਹੁਣ ਤੱਕ ਸਰਵੇ ਹੋਏ ਨੇ ਉਹਨਾਂ ਸਰਵਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ 21 ਹੀ ਦਿਖਾਇਆ ਗਿਆ, ਕਿਸੇ ਵੀ ਪਾਰਟੀ ਤੋਂ 19 ਨਹੀਂ ਦਿਖਾਇਆ ਗਿਆ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਹਵਾ ਆ ਉਹਨੂੰ ਇੱਕ ਬਲ ਮਿਲਣ ਦੇ ਸੰਕੇਤ ਜ਼ਰੂਰ ਆਉਣ ਵਾਲੇ ਦਿਨਾਂ 'ਚ ਮਿਲਣਗੇ, ਈਵਨ ਕਿ ਹੁਣੇ ਵੀ ਇਹ ਅਜਿਹਾ ਲੱਗ ਰਿਹਾ ਜੀ। ਤੇ ਜੇਕਰ ਸਾਡੀਆਂ ਜਿਹੜੀਆਂ ਕਹਾਣੀਆਂ ਜੋ ਸੁਗ ਬਗਾਹਟ ਜਿਹਨੂੰ ਅਸੀਂ ਕੰਸੋਆਂ ਕਹਿੰਦੇ ਹਾਂ ਜਾਂ ਜਿਹਨੂੰ ਅਸੀਂ ਸੂਤਰਾਂ ਦੀਆਂ ਜਾਣਕਾਰੀਆਂ ਕਹਿੰਦੇ ਹਾਂ, ਜੇ ਉਹ ਸੱਚ ਹੁੰਦੀਆਂ ਨੇ ਤੇ ਜਿਹੜੀਆਂ ਰਹਿੰਦੀਆਂ ਸੀਟਾਂ ਨੇ ਉੱਥੇ ਕੋਈ ਤਾਲਮੇਲ ਕਿਸਾਨ ਮੋਰਚੇ ਦੇ ਆਗੂਆਂ ਨਾਲ ਬਣਦਾ ਆ, ਤੇ ਫਿਰ ਸਾਰੇ ਹੀ ਪੰਜਾਬ ਦੇ ਜਿਹੜੇ ਰਾਜਨੀਤਿਕ ਸਮੀਕਰਨ ਨੇ, ਸਿਆਸੀ ਸਮੀਕਰਨ ਨੇ, ਆਉਣ ਵਾਲੀਆਂ ਚੋਣਾਂ ਦੇ ਸਮੀਕਰਨ ਨੇ, ਉਹ ਨਵੇਂ ਦੌਰ ਵਿੱਚ ਦਾਖਲ ਹੋਣਗੇ, ਤੇ ਸਾਰੀਆਂ ਹੀ ਪਾਰਟੀਆਂ ਫਿਰ ਬਹੁਤ ਕੁਝ ਸੋਚ ਕੇ ਸਮਝ ਕੇ ਵਿਚਾਰ ਕੇ ਨਵੀਂ ਰਣਨੀਤੀ ਦੇ ਨਾਲ ਸਾਹਮਣੇ ਆਉਣਗੀਆਂ। ਹੋ ਸਕਦਾ ਇਹ ਸਾਰਾ ਕੁਝ ਨਵੇਂ ਸਾਲ ਦੇ ਪਹਿਲੇ ਹਫ਼ਤਿਆਂ ਦੇ ਵਿੱਚ ਨਜ਼ਰ ਆਵੇ।